मीर करो त्रंते मोहे जाहे गरीबन वाज ना दूसर तो सो पूल शिमो हमरी प्रभया ना भूलन हार कहूं को मोसो सेव करी तुमरी तन के सब हे गृह देखियत दरब परोसो या कल मैं सब काल कृपान की आरी पूजान को पारी परोसो तन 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 जाने आया जिस प्रसाद सब जगत तराया जाने आवन का यह सुआ जन के संग चित आवे ना आप मुकत मुकत कर संसार नानक तिस जन को सदा नमस्कार तन जननी जिन जाया तन पिता प्रदान सतगुर सेव सुख पाया विचों गया गुमान जिन्ना सास गिरास ना विसर हर नामा मन मंत तन से नानक पूरन सोई संत तन से नानक पूरन सोई संत परम सन्मान योग गुरु खालसा सतसंगत जी प्यार सत्कार सहित सतगुरु दी फतेह बुलाओ वाहिगुरु जी का खालसा वाहिगुरु जी की फतेह आप संगतां वडभागी हो जिन्हां नूं गुरुद्वारा संत खालसा विखे सिख कौम दी महान हस्ती पवित्र आत्मा महान संत सिपाही दमदमी टकसाल दे 14वें मुखी 20वीं सदी दे महान सिख जरनैल श्रीमान संत ज्ञानी जरनैल सिंह जी खालसा दे जन्म स्थान ते उन्हां दे जन्म दिहाड़े नूं समर्पित हो रहे समागमां दीआं
ਹਾਜ਼ਰੀਆਂ ਭਰ ਰਹੇ ਹੋ। ਦਾਸ ਵੀ ਆਪਣੇ ਆਪ ਨੂੰ ਵਡਭਾਗੀ ਸਮਝਦਾ ਹੈ ਇਸ ਪਾਵਨ ਅਸਥਾਨ ਦੇ ਦਰਸ਼ਨ ਦੀਦਾਰ ਕਰਨ ਦਾ, ਚਰਨ ਤੋੜੀ ਪਰਸਨ ਦਾ, ਆਪ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਤਿਕਾਰਯੋਗ ਸਿੰਘ ਸਾਹਿਬ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾਸ ਦੇ ਨਾਲ ਕੁਛ ਵਿਚਾਰ ਸਾਂਝੇ ਕਰ ਰਹੇ ਸਨ। ਮਹਾਂਪੁਰਖਾਂ ਦਾ ਜਨਮ ਦਿਹਾੜਾ 2 ਜੂਨ 1947 ਬਣਦਾ ਹੈ, ਪਰ ਹੁਣ ਤੁਸੀਂ ਇਹ ਗੱਲ ਸੋਚੋਗੇ ਹੁਣ 22 ਫਰਵਰੀ ਨੂੰ ਇਹ ਦਿਹਾੜਾ ਕਿਉਂ ਮਨਾਇਆ ਜਾ ਰਿਹਾ ਹੈ। ਇਹਦੇ ਸੰਬੰਧ ਵਿੱਚ ਸਿੰਘ ਸਾਹਿਬ ਜੀ ਨੇ ਬਹੁਤ ਸੋਹਣੀ ਵਿਚਾਰ ਪ੍ਰਗਟ ਕੀਤੀ। ਕਹਿਣ ਲੱਗੇ 22 ਫਰਵਰੀ ਨੂੰ ਮਹਾਂਪੁਰਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕੀਤਾ ਸੀ। ਜੇ ਆਪਾਂ ਧਾਰਮਿਕ ਦ੍ਰਿਸ਼ਟੀਕੋਣ ਤੋਂ ਵਿਚਾਰ ਕਰਾਂਗੇ, ਸਰੀਰ ਦਾ ਜਨਮ ਭਾਵੇਂ 2 ਜੂਨ 1947 ਨੂੰ ਹੋਇਆ, ਪਰ ਮਹਾਂਪੁਰਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ 1964 22 ਫਰਵਰੀ ਨੂੰ ਛਕਿਆ ਸੀ। ਹੁਣ ਇਸ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਜੋ ਕਲਗੀਧਰ ਪਾਤਸ਼ਾਹ ਦੀ ਨਾਦੀ ਕੁਲ ਖਾਲਸਾ ਪੰਥ ਹੈ ਉਹਦੇ ਵਿੱਚ ਮਹਾਂਪੁਰਖਾਂ ਦਾ ਜਨਮ 22 ਫਰਵਰੀ ਨੂੰ ਹੋਇਆ। ਇਸ ਲਈ ਅਸਲੀ ਮਹਾਂਪੁਰਖਾਂ ਦਾ ਸੰਬੰਧ ਸੰਸਾਰ ਨਾਲ ਨਹੀਂ, ਨਿਰੰਕਾਰ ਦੇ ਨਾਲ ਹੁੰਦਾ, ਸਤਿਗੁਰੂ ਦੇ ਨਾਲ ਹੁੰਦਾ। ਇਸ ਵਾਸਤੇ 22 ਫਰਵਰੀ ਦਾ ਦਿਹਾੜਾ ਹੀ ਉਹਨਾਂ ਦੇ ਜਨਮ ਦਿਨ ਨੂੰ ਸਹੀ ਸਮਝਿਆ ਗਿਆ। ਅਤੇ ਜਿੱਥੋਂ ਤੱਕ ਮਹਾਂਪੁਰਖਾਂ ਦੇ ਜੀਵਨ ਦਾ ਸੰਬੰਧ ਹੈ ਉਹ ਤੁਸੀਂ ਦਾਸ ਨਾਲੋਂ ਵਧੇਰੇ ਜਾਣਦੇ ਹੋ। ਸਿੰਘ ਸਾਹਿਬ ਜੀ ਬੈਠੇ ਨੇ, ਉਹਨਾਂ ਦੇ ਹਮ ਜਮਾਤੀ ਸਮਕਾਲੀ ਨਗਰ ਨਿਵਾਸੀ ਤੁਸੀਂ ਬੈਠੇ ਹੋ। ਮੈਂ ਤੇ ਇਹੀ ਬੇਨਤੀ ਕਰਾਂਗਾ, ਉਹਨਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਦੇ ਵਿੱਚ ਜੋ ਕੁਝ ਗੁਰਮਤਿ ਦੀ ਰਹਿਣੀ ਬਹਿਣੀ ਕਹਿਣੀ ਸਹਿਣੀ ਨੂੰ ਧਾਰਨ ਕੀਤਾ, ਖਾਲਸੇ ਦੇ ਨਿਯਮਾਂ ਨੂੰ ਅਸੂਲਾਂ ਨੂੰ ਅਪਣਾਇਆ, ਗੁਰਮਤਿ ਦੀ ਮਰਿਆਦਾ ਨੂੰ ਜੀਵਨ ਦੇ ਵਿੱਚ ਹੰਢਾਇਆ, ਸਾਨੂੰ ਵੀ ਉਸ ਤੋਂ ਕੁਝ ਨਾ ਕੁਝ ਪ੍ਰੇਰਨਾ ਲੈਣੀ ਚਾਹੀਦੀ ਹੈ। ਸਥਾਨਕ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਗੁਰਬਾਣੀ ਦਾ ਕੀਰਤਨ ਸਰਵਣ ਕਰਵਾ ਰਹੇ ਸਨ। ਦਾਸ ਦੇ ਮਨ ਦੇ ਵਿੱਚ ਖਿਆਲ ਆਇਆ ਬਈ ਉਹਨਾਂ ਮਹਾਂਪੁਰਖਾਂ ਦੇ ਜਨਮ ਅਸਥਾਨ 'ਤੇ ਉਹਨਾਂ ਦੇ ਨਗਰ ਵਿੱਚ ਆਏ ਹਾਂ, ਕੀ ਬੋਲਿਆ ਜਾਵੇ, ਕੀ ਆਖਿਆ ਜਾਵੇ। ਪਰ ਜਦੋਂ ਦਾਸ ਨੇ ਕੀਰਤਨੀ ਜਥੇ ਪਾਸੋਂ ਸ਼ਬਦ ਕੀਰਤਨ ਸੁਣਿਆ, ਉਸ ਵੇਲੇ ਮਨ ਵਿੱਚ ਖਿਆਲ ਆਇਆ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾ ਮਾਤ ਆਪ ਸਿਰਜਣਹਾਰੈ ਧਾਰਿਆ, ਬੈਠਾ ਸੋਢੀ ਪਾਤਸ਼ਾਹੋ ਰਾਮਦਾਸ ਸਤਿਗੁਰੂ ਕਹਾਵੈ,
पूर्ण ताल खटाया अमृत सर्वे जोत जगावे। उन्होंने जो ये पावन श्लोक पावन शब्द उच्चारण किया है, क्यों ना उहदी ही विचार संगतां विच सांझी कीती जावे। असी अपने आप नूं गुरु दे सिख सदवाने हाँ। गुरसिख दा आदर्श, गुरसिख दा जीवन, गुरसिख दा किरदार किहो जिहा होना चाहीदा है? आपां सतगुरु महाराज गुरु रामदास महाराज तों पुछिए, उह सानूं समझाउंदे ने। आपां सिर्फ समझना है, ते जे समझांगे फिर उस दी अमल करन दी लोड़ है। हजूर फरमाउंदे हन, गुर सतगुर का जो सिख अखाए सो पल के उठ हर नाम ते आवै। जो अपने आप नूं गुरु दा सिख सदवाउंदा है, उहदा पहला फर्ज यह है जदों अमृत वेले जाग आवे, अख खुले, उस वेले सिमरन करे। अमृत वेला सच नाउ वडियाई विचार, ये गुरु का हुक्म है, किसी बंदे का हुक्म नहीं। हुण असी अपने आप नूं गुरु दे सिख सदवाने हाँ, असी अपने जीवन वाल झात मारनी है कि असी अमृत वेले उठ के वाहिगुरु का सिमरन करते हाँ। गुर सतगुर का जो सिख अखाए सो पलके उठ हर नाम ते आवै। उद्यम करे पलके प्रभाती, इनान करे अमृत सरण आवै। गुरसिख नूं कदे भी आलसी नहीं होना चाहीदा, पर देखण विच ये भी आउंदा है कई बारी असी आलस कर जाने हाँ। पर सतगुरु का हुक्म यह है गुरसिख नूं पुरशार्थी होना चाहिए, उद्यम करे। जदों आग खुल जाती है पर उस तों बाद आलस ना करे। महापुरख संत बाबा इंदर सिंह जी पिंडरां वाले, जो वड्डे महापुरख ब्रह्म ज्ञानी तत् बेते संत बाबा सुंदर सिंह जी पिंडरां वालियां दे छोटे भराता सन, वो एक बचन सुनाया करदे सन। जिहड़े अपने आप नूं बड़े नाडू खां, दलेर, सूरमे, बहादुर समझदे ने, पर जदों अमृत वेला हुंदा है, सिमरन दा नितनेम दा समा हुंदा है, उस वेले 2-2.5 किलो दी रजाई हुंदी है, इदों वध भार नहीं हुंदा, वह भी नहीं पासे कर सकते, इन्नी हिम्मत हार जांदे ने। इस वास्ते वह कादे सूरमे ने जिहड़े अमृत वेले दी संभाल नहीं कर सकते। इसलिए हर गुरसिख नूं इह गुरु दी सिख्या अपने जीवन विच धारण करन दी लोड़ है। उद्यम करे पलके प्रभाती, कादा उद्यम करना है? पहला खुलन सार सिमरन, दूसरा उद्यम यह करना है इशनान करे, इशनान करना है, ते फिर उस तो बाद अमृत सरन आवे। अमृत सर सरोवर दे विच नावे, पहला इशनान करे आ गया, दूसरा अमृतसर किसनू आखिया है? अमृतसर सतगुर सतवादी जित नाता कौआ हंस हो है। अमृतसर वो एक सर्वोत्तम राज तीर्थ है, साढ़े सिखां दा धार्मिक केंद्रीय स्थान भी है। सचखंड श्री हरिमंदर साहिब, श्री अमृतसर साहिब, जदों गुरु रामदास महाराज ने इस पावन सरोवर की सिरजना की, पूर्ण ताल खटाया अमृत सर्वे जोत जगावै, उस वेले उन्होंने ये मर्यादा बनाई सी, जेड़ा भी गुरसिख माई पाई बाहरों चल के आवे, पहला वह बाहर इशनान करे,
सचखंड वासी पंथ रतन श्री मान संत ज्ञानी गुरबचन सिंह जी खालसा पिंडरां वाले जिहड़े थोड़े नगर विच आउंदे रहे जथे समेत कई बारी एक एक महीना इत्थे सिखी का प्रचार करते रहे। संत कृपाल सिंह जी का गुरद्वारा हुण नवां उसारी अधीन है, सेवा चल रही है। उस गुरु घर दे विच महापुरख आउंदे सन जिथे इन्हां महापुरखां नूं कहण तों भाव संत ज्ञानी जरनैल सिंह जी खालसा नूं महापुरखां दी संगत प्राप्त होई, शो प्राप्त होई, पारस कला प्राप्त होई। महाराज ने जो सरोवर दे आले दुआले ड्योढ़ियां बाद विच बनियां, पहलां आम साधारण दरवाजे सन, उत्थे खूह लगवाए सन। पहलां संगतां खूह दे जल दे नाल इशनान करदियां, फिर उस तों बाद श्री अमृतसर साहिब सरोवर दे विच चुभे लाउंदियां। उहदा की कारण सी? उहदा मेन कारण इह सी, सचखंड श्री अमृतसर साहिब सरोवर दी पवित्रता नूं कायम रखना। हुण आदमी जदों बाहरों सफ़र करके आउंदा है, उहदे शरीर नूं मिट्टी, घट्टा, गर्दा, मैल, कुचैल, कई कुछ उहदे शरीर नूं कपड़िआं नूं लग जांदा है। उह जे सिद्धा ही आके सरोवर दे विच इशनान करेगा ते फिर उह मैल, उह जरासीम, जो बीमारी दा कारण भी हो सकदे ने, उह सरोवर दे जल नूं दूषित कर सकदे सन। इसे लई गुरु महाराज ने यह मर्यादा बनाई, जेड़ा भी गुरसिख माई पाई उत्थे जावे पहला बाहर जल नाल इशनान करे फिर अमृतसर सरोवर दे विच नावे। ये गुरु रामदास महाराज की मर्यादा सी, क्योंकि ये बाणी उन्हां दी है, इशनान करे अमृतसर नावे। हुण कई लोग शंका कर देंदे ने भी ये ते फिर उपदेश उन्हां सिखां लई है ना जिहड़े श्री अमृतसर साहिब दे विच रहिंदे होणगे, जिहड़े गुरु की नगरी विच रहिंदे होणगे। नहीं नहीं, गुरु दी बाणी सर्वकाल ते सर्वसांझी है। हुण इहदा मतलब ये है, इशनान करे अमृतसर नावे। इतिहासिक दृष्टिकोण तो पहला अर्थ है जो तुसीं सुन लिया, सिद्धांतक दृष्टिकोण तो यह अर्थ भी महापुरख करदे सन, इशनान करे। पाणी ते बाणी दो बड़ियां ही अमोलक दातां हन। पाणी ते बाणी दो लफ़्ज़ बड़े प्यारे ने। पाणी साडे जीवन दा आधार है, जीवन शुरू पाणी तो हुंदा, पहला पाणी जीओ है। पहला पाणी नाल इशनान करो ते फिर अमृतसर तो भाव है अमृत बाणी अम्यो रस अमृत हरका नाउ। बाणी अमृत दा सरोवर है, भाव अमृत वेले कला पाणी नाल ही इशनान नहीं करना, नितनेम भी करना है। गुरसिख ने गुर सतगुर का जो सिख अखाए सो पलके उठ हर नाम ते आवै, उद्यम करे पलके प्रभाती इशनान करे अमृतसर नावै। ये गुरु दे उपदेशां दी आपां पालना करनी है। तीसरा अर्थ अमृतसर दा महापुरख ये भी करदे सन, तीर्थ नावन जाओ, तीर्थ नाम है, तीर्थ शब्द विचार अंतर ज्ञान है। पहला जल नाल इशनान करना गुरसिख ने ते फिर नाम दे अमृत सरोवर दे विच इशनान करना। भरिए मत पापां कै संग ओह धोपै नावै कै रंग। पाणी दे इशनान नाल तन पवित्र हुंदा है, नाम बाणी दे अमृतसर विच नहा के साडा मन भी पवित्र हुंदा है। निर्मल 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 तेरी बाणी घट घट सुनी सुनी श्रवण बखियाणी, पवित्र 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 पुनीत नाम जपै नानक मन प्रीत। ये नाम बाणी दे अमृतसर दे विच गुरसिख ने नाउणा। चौथा अमृतसर दा अर्थ महापुरख ये अध्यात्मक अर्थ है, ये भी करदे सन भी अमृतसर तो मुराद है सच ता पर जानिए जा आत्म तीर्थ करे निवास, आत्मा स्वरूप तुरिया पद, ये भी अमृत का सरोवर है।
ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣਾ ਧਿਆਨ ਵਾਹਿਗੁਰੂ ਦੇ ਚਰਨਾਂ ਵਿੱਚ ਜੋੜਨਾ, ਆਤਮਾ ਸਰੂਪ ਦੇ ਵਿੱਚ ਚਿੱਤ ਬਿਰਤੀ ਨੂੰ ਟਿਕਾਉਣਾ, ਇਹ ਵੀ ਅੰਮ੍ਰਿਤ ਦਾ ਸਰੋਵਰ ਹੈ। ਆਤਮ ਰਸ ਜੇ ਜਾਣਹੀ ਸੋ ਹੈ ਖਾਲਸਾ ਦੇ, ਪ੍ਰਭ ਮੈਂ ਮੂਹ ਮੈਂ ਤਾਸ ਮੈਂ ਰੰਚਕ ਨਾਹੀਂ ਪੇ। ਆਤਮਾ ਸਰੋਵਰ ਦੇ ਵਿੱਚ ਇਸ਼ਨਾਨ ਕਰਨਾ ਚਾਹੀਦਾ ਗੁਰਸਿੱਖ ਨੂੰ। ਇਸ ਲਈ ਗੁਰਬਾਣੀ ਦੇ ਅਰਥ ਬਹੁਤ ਡੂੰਘੇ ਨੇ। ਕਿਸੇ ਕਵੀ ਨੇ ਲਿਖਿਆ ਹੈ, ਗੁਰੂ ਨਾਨਕ ਕੀ ਬਾਤ ਮੈਂ ਬਾਤ ਬਾਤ ਮੈਂ ਬਾਤ, ਜਿਉਂ ਕੇਲੇ ਕੇ ਪਾਤ ਮੈਂ ਪਾਤ ਪਾਤ ਮੈਂ ਪਾਤ। ਇਹ ਗੁਰਬਾਣੀ ਦੀ ਅਰਥ ਨੇ, ਅੰਮ੍ਰਿਤਸਰ ਦੀ ਅਰਥ ਨੇ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰਨ ਆਵੈ। ਇਸ ਤੋਂ ਅੱਗੇ ਸਤਿਗੁਰੂ ਕੀ ਸਾਨੂੰ ਸਮਝਾਉਂਦੇ ਨੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੋਖ ਲਹਿ ਜਾਵੇ। ਉਪਦੇਸ਼ ਗੁਰੂ, ਹਰ ਗੁਰਸਿੱਖ ਨੂੰ ਗੁਰੂ ਦਾ ਉਪਦੇਸ਼ ਸੁਣਨਾ ਚਾਹੀਦਾ, ਸੁਣ ਕੇ ਧਾਰਨ ਕਰਨਾ ਚਾਹੀਦਾ। ਸਤਿਗੁਰੂ ਸਾਨੂੰ ਕੀ ਕਹਿੰਦੇ ਨੇ, ਬਈ ਵਾਹਿਗੁਰੂ ਦਾ ਸਿਮਰਨ ਕਰੋ, ਗੁਰੂ ਦਾ ਉਪਦੇਸ਼ ਲੈ ਕੇ ਹਰ ਹਰ ਜਪ ਜਾਪੈ। ਹਰ ਹਰ ਤੋਂ ਭਾਵ ਮੂਲ ਮੰਤਰ ਗੁਰਮੰਤਰ ਤੋਂ ਭਾਵ ਲੈਣਾ। ਜਿੱਥੇ ਵੀ ਜਪਣ ਦੀ ਸਿਮਰਨ ਦੀ ਪ੍ਰੇਰਣਾ ਹੁੰਦੀ ਹੈ, ਨਾਮ ਚਾਹੇ ਕੋਈ ਵੀ ਹੋਵੇ, ਉੱਥੇ ਗੁਰਸਿੱਖ ਨੇ ਮੂਲ ਮੰਤਰ ਗੁਰਮੰਤਰ ਦਾ ਹੀ ਗ੍ਰਹਿਣ ਕਰਨਾ। ਇਸੇ ਲਈ ਗੁਰੂ ਦਾ ਉਪਦੇਸ਼ ਲੈ ਕੇ ਫਿਰ ਵਾਹਿਗੁਰੂ ਦਾ ਸਿਮਰਨ ਕਰਨਾ, ਜਿਸ ਦਾ ਭਾਵ ਇਹ ਹੈ, ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਪੰਜਾਂ ਪਿਆਰਿਆਂ ਤੋਂ ਗੁਰਮਤਿ ਨਾਮ ਦ੍ਰਿੜ ਕਰਨਾ, ਫਿਰ ਉਸ ਨਾਮ ਦੀ ਕਮਾਈ ਕਰਨੀ ਹੈ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਗੁਰੂ ਤੋਂ ਬਿਨਾਂ ਨਾਮ ਜਪਿਆ ਵੀ ਦਰਗਾਹੇ ਪ੍ਰਵਾਨ ਨਹੀਂ ਹੁੰਦਾ। ਜਿਉਂ ਨਗੂਰਾ ਬਹੁ ਬਾਤਾਂ ਜਾਣਾ, ਉਹ ਹਰ ਦਰਗਾਹ ਹੈ ਪ੍ਰਸ਼ਟੀ। ਨਗੂਰੇ ਕਾ ਹੈ ਨਾਉ ਬੁਰਾ, ਪਹਿਲਾਂ ਗੁਰੂ ਦਾ ਉਪਦੇਸ਼ ਲਵੋ, ਫਿਰ ਵਾਹਿਗੁਰੂ ਦਾ ਜਾਪ ਸਿਮਰਨ ਅਭਿਆਸ ਕਰੋ। ਇਹ ਗੁਰੂ ਦਾ ਹੁਕਮ ਹੈ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲ ਵਿਖ ਪਾਪ ਦੋਖ ਲਹਿ ਜਾਵੇ। ਗੁਰੂ ਵਾਲੇ ਹੋ ਕੇ ਨਾਮ ਜਪਣ ਦਾ ਇਹ ਫਲ ਹੈ। ਜਿੰਨੇ ਵੀ ਅਸੀਂ ਆਪਣੀ ਜ਼ਿੰਦਗੀ ਵਿੱਚ ਕੋਈ ਵੱਡੇ ਪਾਪ ਬੱਜਰ ਪਾਪ ਕੀਤੇ ਹੁੰਦੇ ਨੇ, ਉਹ ਵੀ ਅਤੇ ਜਿਹੜੇ ਸਧਾਰਨ ਪਾਪ ਨੇ ਉਹ ਵੀ ਸਾਰੇ ਲਹਿ ਜਾਂਦੇ ਨੇ। ਹਿੰਦੂ ਸ਼ਾਸਤਰਾਂ ਦੇ ਵਿੱਚ ਜਿਹੜੇ ਚਾਰ ਬੱਜਰ ਪਾਪ ਮੰਨੇ ਨੇ, ਉਹਨਾਂ ਬਾਰੇ ਮਹਾਂਪੁਰਖੇ ਵਿਚਾਰ ਦੱਸਦੇ ਸਨ। ਕਿਸੇ ਬ੍ਰਾਹਮਣ ਨੂੰ ਮਾਰਨਾ, ਕਿਉਂਕਿ ਹਿੰਦੂ ਧਰਮ ਦੇ ਵਿੱਚ ਬ੍ਰਾਹਮਣ ਨੂੰ ਦੇਵਤਾ ਅਤੇ ਸਭ ਤੋਂ ਉੱਤੋਂ ਮੰਨਿਆ ਗਿਆ ਹੈ। ਬ੍ਰਾਹਮਣ ਨੂੰ ਮਾਰਨਾ ਹਿੰਦੂ ਧਰਮ ਅਨੁਸਾਰ ਬੱਜਰ ਪਾਪ ਸੀ। ਗਊ ਨੂੰ ਮਾਰਨਾ ਇਹ ਵੀ ਬੱਜਰ ਪਾਪ ਮੰਨਿਆ ਗਿਆ। ਗੁਰੂ ਇਸਤਰੀ ਨਾਲ ਵਿਭਚਾਰ ਕਰਨਾ ਤੀਜਾ ਬੱਜਰ ਪਾਪ ਸੀ। ਸੋਨੇ ਦੀ ਚੋਰੀ ਚੌਥਾ ਬੱਜਰ ਪਾਪ ਲਿਖਿਆ ਹੋਇਆ ਹਿੰਦੂ ਮਤ ਦੇ ਧਰਮ ਗ੍ਰੰਥਾਂ ਦੇ ਵਿੱਚ। ਪਰ ਸਾਡੇ ਸਿੱਖਾਂ ਦੇ ਪ੍ਰਥਮ ਗੁਰੂ ਜਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਮੁਖਾਰ ਬਹਿਣ ਤੋਂ ਚਾਰ ਬੱਜਰ ਪਾਪ ਇਹ ਉਚਾਰਨ ਕੀਤੇ ਨੇ। ਬ੍ਰਾਹਮਣ ਕੈਲੀ ਕਾਤ ਕੰਜਕਾ ਅਣਚਾਰੀ ਕਾ ਧਨ, ਸ਼ਬਦ ਬ੍ਰਾਹਮਣ ਹੀ ਵਰਤੇ ਹੈ। ਬ੍ਰਾਹਮਣ ਗੁਰਬਾਣੀ ਵਿੱਚ ਕਿਸ ਨੂੰ ਮੰਨਿਆ ਹੈ? ਬ੍ਰਹਮ ਬਿੰਦੈ ਤਿਸਦਾ ਬ੍ਰਹਮਤ ਰਹੇ, ਇੱਕ ਸ਼ਬਦ ਲਵਲਾਹੇ। ਪੁਰਾਤਨ ਧਰਮ ਸ਼ਾਸਤਰਾਂ ਦੇ ਵਿੱਚ ਵੀ ਇੱਕ ਸ਼ਲੋਕ ਲਿਖਿਆ ਮਿਲਦਾ ਹੈ, ਜਨਮ ਜਾਏ ਤੇ ਸ਼ੂਦਰਾ ਸੰਸਕਾਰੇ ਦਜੋਤਮਾ ਵੇਦ ਪਾਠੀ ਬਭੇਦ ਬਿਪਰਾ ਬ੍ਰਹਮ ਜਣੰਤੀ ਤੀ ਬ੍ਰਾਹਮਣਾ। ਜਿਹੜਾ ਬ੍ਰਹਮ ਨੂੰ ਜਾਣ ਲਵੇ, ਬ੍ਰਹਮ ਗਿਆਨੀ ਨੂੰ ਬ੍ਰਾਹਮਣ ਦਾ ਦਰਜਾ ਦਿੱਤਾ ਗਿਆ ਹੈ। ਹੁਣ ਇੱਥੇ ਬ੍ਰਾਹਮਣ ਤੋਂ ਭਾਵ ਬ੍ਰਹਮ ਗਿਆਨੀ ਦਾ ਹੈ। ਬ੍ਰਹਮ ਗਿਆਨੀ ਦੀ ਅਵਸਥਾ ਕੀ ਹੁੰਦੀ ਹੈ, ਉਹ ਤੁਸੀਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੁੱਛੋ। ਉਹ ਲਿਖਦੇ ਨੇ, ਮਨ ਸਾਚਾ ਮੁਖ ਸਾਚਾ ਸੋਏ, ਅਵਰਨਾ ਪੇਖੈ ਏਕਸ ਬਿਨ ਕੋਏ, ਨਾਨਕੇ ਲੱਛਣ ਬ੍ਰਹਮ ਗਿਆਨੀ ਹੋਏ। ਕਿਸੇ ਬ੍ਰਹਮ ਗਿਆਨੀ ਨੂੰ ਮਾਰਨਾ ਸਿੱਖੀ ਵਿੱਚ ਬੱਜਰ ਪਾਪ ਹੈ। ਦੂਜੇ ਨੰਬਰ 'ਤੇ ਕੈਲੀ ਤੋਂ ਭਾਵ ਹੈ
ਕਿਸੇ ਸ਼ਰੀਫ ਆਦਮੀ ਨੂੰ ਜਿਹੜਾ ਬਹੁਤਾ ਸਾਊ ਬਹੁਤਾ ਸ਼ਰੀਫ ਹੋਵੇ ਉਹਨੂੰ ਕਹਿੰਦੇ ਆਪਾਂ ਇਹ ਤੇ ਮੇਰਾ ਇਹ ਗਊ ਹੈ। ਗਊ ਤੋਂ ਭਾਵ ਸ਼ਰਾਫਤ ਦੀ ਲਿਆ ਸ਼ਰਾਫਤ ਦਾ ਭਾਵ ਲਿਆ ਜਾਂਦਾ ਹੈ। ਕਿਸੇ ਗਰੀਬ ਨੂੰ ਕਿਸੇ ਸ਼ਰੀਫ ਆਦਮੀ ਨੂੰ ਕਿਸੇ ਸਾਊ ਬੰਦੇ ਨੂੰ ਕਿਸੇ ਸਾਧ ਨੂੰ ਮਾਰਨਾ ਇਹ ਵੀ ਬੱਜਰ ਪਾਪ ਹੈ। ਬ੍ਰਾਹਮਣ ਕੈਲੀ ਘਾਤ ਕੰਜਕਾ, ਕੰਜਕਾ ਕੰਨਿਆਂ ਦਾ ਵਾਚਕ ਹੈ। ਕਿਸੇ ਕੰਨਿਆਂ ਨੂੰ ਮਾਰਨਾ ਲੜਕੀ ਨੂੰ ਮਾਰਨਾ ਇਹ ਵੀ ਇੱਕ ਬੱਜਰ ਪਾਪ ਹੈ। ਪਹਿਲਾਂ ਜਨਮ ਦੇ ਸਮੇਂ ਲੜਕੀਆਂ ਨੂੰ ਅਕਸਰ ਮਾਰਨ ਦਾ ਇੱਕ ਰਿਵਾਜ਼ ਸੀ। ਅੱਜ ਕੱਲ੍ਹ ਨਵਾਂ ਤਰੀਕਾ ਜਨਮ ਤੋਂ ਪਹਿਲੇ ਗਰਭ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ, ਜਿਹਨੂੰ ਭਰੂਣ ਹੱਤਿਆ ਕਹਿ ਦਿੰਦੇ ਨੇ। ਪਰ ਇਹ ਭੁੱਲ ਕੇ ਵੀ ਕਦੇ ਸਿੱਖ ਨੇ ਕਿਸੇ ਮਾਈ ਭਾਈ ਨੇ ਇਹ ਬੱਜਰ ਪਾਪ ਨਹੀਂ ਕਰਨਾ। ਕਿਉਂ? ਇਹ ਕਦੀ ਨਾ ਮਾਫ਼ ਹੋਣ ਵਾਲਾ ਵੱਡਾ ਗੁਨਾਹ ਹੈ। ਇਸੇ ਲਈ ਕੰਨਿਆਂ ਨੂੰ ਮਾਰਨਾ ਕਿਸੇ ਵੀ ਰੂਪ ਦੇ ਵਿੱਚ ਇਹ ਬੱਜਰ ਪਾਪ ਹੈ। ਅਣਚਾਰੀ ਕਾ ਧਾਨ, ਚੌਥੇ ਨੰਬਰ 'ਤੇ ਜਿਸ ਦਾ ਕੋਈ ਆਚਾਰ ਨਹੀਂ, ਕਿਰਦਾਰ ਨਹੀਂ, ਧਰਮ ਨਹੀਂ, ਕੋਈ ਸ੍ਰਿਸ਼ਟਾਚਾਰ ਨਹੀਂ, ਜਿਹੜਾ ਆਦਮੀ ਬੇਈਮਾਨ ਹੈ, ਬੇਦੀਨਾ ਹੈ, ਬੇਦੀਨਾ ਕੀ ਦੋਸਤੀ, ਬੇਦੀਨਾ ਕਾ ਖਾਣ, ਸਿਫਤੀ ਸਾਰ ਨਾ ਜਾਣਨੀ, ਸਦਾ ਵਸੈ ਸ਼ੈਤਾਨ, ਉਹਦਾ ਜੂਠਾ ਖਾਣਾ, ਉਹਦੇ ਘਰ ਦਾ ਖਾਣਾ ਵੀ ਸਿੱਖੀ ਵਿੱਚ ਬੱਜਰ ਪਾਪ ਮੰਨਿਆ ਗਿਆ। ਇਹ ਗੁਰੂ ਨਾਨਕ ਸਾਹਿਬ ਦੇ ਬਚਨਾਂ ਮੁਤਾਬਕ ਵਿਚਾਰ ਦਾਸ ਪੇਸ਼ ਕਰ ਰਿਹਾ ਹੈ। ਕਲਗੀਧਰ ਪਾਤਸ਼ਾਹ ਸਾਹਿਬ ਏ ਕਮਾਲ ਨੇ ਸਿੱਖੀ ਵਿੱਚ ਚਾਰ ਬੱਜਰ ਕਰਹਿਤਾਂ ਦਾ ਜ਼ਿਕਰ ਕੀਤਾ। ਹੁੱਕਾ ਹਜਾਮਤ ਹਲਾਲੋ ਹਰਾਮ, ਬਾਰਿਸ਼ੇ ਹਿਨਾ ਕਰ ਦਰੁਸਿਆ ਪਾਮ। ਇਹ ਸਿੱਖੀ ਦੇ ਵਿੱਚ ਚਾਰ ਬੱਜਰ ਪਾਪ ਨੇ, ਚਾਰ ਬੱਜਰ ਕਰਹਿਤਾਂ। ਬਹੁਤ ਹੀ ਵਿਆਖਿਆ ਦਾ ਸਮਾਂ ਨਹੀਂ, ਕਿਉਂਕਿ ਸਤਿਕਾਰਯੋਗ ਸਿੰਘ ਸਾਹਿਬ ਬੈਠੇ ਨੇ, ਉਹਨਾਂ ਨੇ ਵੀ ਸੰਗਤਾਂ ਨਾਲ ਵਿਚਾਰ ਸਾਂਝੇ ਕਰਨੇ ਨੇ। ਇਹ ਜਿਹੜੇ ਬੱਜਰ ਪਾਪ ਨੇ ਇਹ ਸਾਰੇ ਨਾਮ ਸਿਮਰਨ ਦੇ ਪ੍ਰਤਾਪ ਦੇ ਨਾਲ ਨਾਸ ਹੋ ਜਾਂਦੇ ਨੇ। ਸਾਦੇ ਪਾਪ ਸਾਧਾਰਨ ਪਾਪ ਵੀ ਨਾਸ ਹੁੰਦੇ ਨੇ। ਇਸੇ ਵਾਸਤੇ ਗਰੀਬਨ ਵਾਰ ਸਤਿਗੁਰੂ ਜੀ ਕਹਿੰਦੇ ਨੇ, ਗੁਰੂ ਦਾ ਉਪਦੇਸ਼ ਲੈ ਕੇ ਫਿਰ ਨਾਮ ਜਪੋ, ਫਿਰ ਤੁਹਾਡੇ ਸਾਰੇ ਛੋਟੇ ਵੱਡੇ ਪਾਪ ਨਾਸ ਹੋ ਜਾਣਗੇ। ਹਜ਼ੂਰ ਅੱਗੇ ਫਰਮਾਉਂਦੇ ਨੇ ਵੀ ਜਿਹੜਾ ਗੁਰਸਿੱਖ ਮਾਈ ਭਾਈ ਹੈ ਉਹਨੂੰ ਉਪਦੇਸ਼ ਗੁਰੂ ਹਰ ਹਰ ਜਪ ਜਾਪੈ ਸਭ ਕਿਲਵੇਖ ਪਾਪ ਦੁੱਖ ਲੈ ਜਾਵੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ। ਜਦੋਂ ਦਿਨ ਚੜ੍ਹੇ ਪਹਿਲਾਂ ਸਿਮਰਨ ਦਾ ਸਮਾਂ ਹੈ, ਫਿਰ ਦਿਨ ਚੜ੍ਹੇ ਗੁਰਬਾਣੀ ਦੇ ਕੀਰਤਨ ਨਾਲ ਜੁੜੇ। ਇੱਥੋਂ ਸੰਗਤੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ। ਇੱਕ ਜਾਤੀ ਨਿਤਨੇਮ, ਦੂਸਰਾ ਜਮਾਤੀ ਨਿਤਨੇਮ ਹੈ ਗੁਰਸਿੱਖ ਦਾ। ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਮੂਲ ਮੰਤਰ ਦਾ ਸਿਮਰਨ ਕਰਨਾ, ਵਾਹਿਗੁਰੂ ਮੰਤਰ ਦਾ ਅਭਿਆਸ ਕਰਨਾ, ਇਹ ਜਾਤੀ ਨਿਤਨੇਮ ਹੈ। ਫਿਰ ਸੰਗਤ ਵਿੱਚ ਬੈਠ ਕੇ ਕੀਰਤਨ ਕਰਨਾ ਜਾਂ ਸੁਣਨਾ, ਕਥਾ ਕਰਨੀ ਜਾਂ ਸੁਣਨੀ, ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣੀ, ਇਹ ਜਮਾਤੀ ਸੰਗਤੀ ਨਿਤਨੇਮ ਹੁੰਦਾ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਅਤੇ ਫਿਰ ਜਦੋਂ ਕਿਰਤ ਵਿਰਤ ਕਰਨੀ ਹੈ ਬਹਿੰਦਿਆਂ ਉੱਠਦਿਆਂ ਹਰ ਨਾਮ 'ਤੇ ਆਵੇ, ਉਸ ਵੇਲੇ ਵੀ ਵਾਹਿਗੁਰੂ ਦੇ ਨਾਮ ਨੂੰ ਕਦੀ ਮਨ ਤੋਂ ਭੁਲਾਉਣਾ ਨਹੀਂ। ਉਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਇਹ ਗੁਰਸਿੱਖ ਧਰਮ ਦੀ ਮਰਯਾਦਾ ਹੈ। ਹਜ਼ੂਰ ਕਹਿੰਦੇ ਨੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ 'ਤੇ ਆਵੇ, ਜੋ ਸਾਸ ਗ੍ਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ। ਇੱਥੋਂ ਤੱਕ ਨਾਮ ਦੇ ਨਾਲ ਸਾਡਾ ਪਿਆਰ ਹੋ ਜਾਣਾ ਚਾਹੀਦਾ। ਕੋਈ ਵੀ ਸਾਡਾ ਸਵਾਸ ਨਾਮ ਤੋਂ ਬਿਨਾਂ ਨਿਸਫਲ ਨਾ ਜਾਵੇ। ਜਿਹੜਾ ਗੁਰਸਿੱਖ ਸਵਾਸ ਗ੍ਰਾਸ ਆਉਂਦੇ ਜਾਂਦੇ ਸਵਾਸਾਂ ਦੇ ਨਾਲ ਵਾਹਿਗੁਰੂ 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 ਜਪਦਾ ਹੈ, ਇਹ ਜਿਹੜੇ ਸਵਾਸ ਨੇ ਨਾ, ਇਹਨਾਂ ਦਾ ਸਰੀਰ ਨਾਲ ਵੀ ਸੰਬੰਧ ਹੈ ਅਤੇ ਸਾਡੀ ਆਤਮਾ ਨਾਲ ਵੀ ਸੰਬੰਧ ਹੈ। ਸਰੀਰ ਅਤੇ ਆਤਮਾ ਨੂੰ ਜੋੜਨ ਦੀ ਕੜੀ ਸਾਡੇ ਸਵਾਸ ਨੇ। ਸਵਾਸਾਂ ਨਾਲ ਸਿਮਰਨ ਕੀਤਾ ਹੋਇਆ ਸਾਡੀ ਆਤਮਾ ਦੇ ਵਿੱਚ ਪਹੁੰਚ ਜਾਂਦਾ। ਇਸੇ ਲਈ ਹਜ਼ੂਰ ਕਹਿੰਦੇ ਨੇ, ਸਵਾਸ ਗ੍ਰਾਸ ਸਿਮਰਨ ਕਰੋ, ਰਸਨਾ ਤੋਂ ਜਪਿਆ ਇੱਥੇ ਰਹਿ ਜਾਣਾ, ਅਤੇ ਜਿਹੜਾ ਸਵਾਸ ਸਵਾਸ ਸਿਮਰਨ ਕੀਤਾ ਅੱਗੇ ਨਾਲ ਜਾਣਾ।
ਇਸੇ ਲਈ ਸਤਿਗੁਰੂ ਕਹਿੰਦੇ ਨੇ ਜੋ ਸਾਸ ਗ੍ਰਾਸ ਤੇ ਆਏ ਮੇਰਾ ਹਰ ਹਰ ਸੋ ਗੁਰ ਸਿੱਖ ਗੁਰੂ ਮਨ ਭਾਵੇ। ਇਹ ਦਾਤ ਮਿਲਦੀ ਕਿੱਥੋਂ ਹੈ ਅਤੇ ਕਿਵੇਂ ਹੈ? ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੇ, ਜਿਸ ਉੱਤੇ ਮੇਰਾ ਮਾਲਕ ਅਕਾਲ ਪੁਰਖ ਵਾਹਿਗੁਰੂ ਮਿਹਰਬਾਨ ਹੁੰਦਾ ਉਹਨੂੰ ਪੂਰੇ ਗੁਰੂ ਦੇ ਨਾਲ ਮਿਲਾ ਦਿੰਦਾ। ਜਿਹੜਾ ਪੂਰੇ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਅਤੇ ਉਸ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਗੁਰਮਤਿ ਨਾਮ ਦ੍ਰਿੜ ਕਰਵਾ ਦਿੰਦੇ ਨੇ, ਭਾਵ ਜਿਸ ਗੁਰਸਿੱਖ ਦੇ ਵੱਡੇ ਭਾਗ ਜਾਗਦੇ ਨੇ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜ੍ਹਦੇ ਆ ਫਿਰ ਉਹ ਖੰਡੇ ਬਾਟੇ ਦਾ ਅੰਮ੍ਰਿਤ ਛਕਦੇ ਨੇ। ਅੰਮ੍ਰਿਤ ਛਕ ਕੇ ਜੋ ਪੰਜਾਂ ਪਿਆਰਿਆਂ ਵੱਲੋਂ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ, ਬਾਣੀ ਬਾਣੀ ਦੀ ਰਹਿਤ ਦੀ ਸਿੱਖਿਆ ਮਿਲਦੀ ਹੈ, ਉਹਦੇ ਉੱਤੇ ਅਮਲ ਕਰਦੇ ਨੇ। ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ ਤਿਸ ਗੁਰ ਸਿੱਖ ਗੁਰ ਉਪਦੇਸ਼ ਸੁਣਾਵੇ, ਅਖੀਰਲੀ ਪੰਕਤੀ ਹੈ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੇ ਅਵਰਹਿ ਨਾਮ ਜਪਾਵੇ। ਮੈਂ ਉਸ ਗੁਰਸਿੱਖ ਦੇ ਚਰਨਾਂ ਦੀ ਧੂੜ ਮੰਗਦਾ ਹਾਂ ਜਿਹੜਾ ਗੁਰਸਿੱਖ ਆਪ ਵੀ ਨਾਮ ਜਪਦਾ, ਦੂਸਰਿਆਂ ਨੂੰ ਵੀ ਜਪਾਉਂਦਾ। ਜੇ ਮੈਂ ਇਹ ਗੱਲ ਕਹਿ ਦੇਵਾਂ, ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਦਾ ਜੀਵਨ ਇਸ ਬਾਣੀ ਦੇ ਸਾਂਚੇ ਵਿੱਚ ਢਲਿਆ ਹੋਇਆ ਸੀ, ਇਹ ਕੋਈ ਅਤਕਥਨੀ ਨਹੀਂ ਹੋਵੇਗੀ। ਕਿਉਂ? ਉਹਨਾਂ 'ਤੇ ਕਿਰਪਾ ਹੀ ਇੰਨੀ ਸੀ। ਜਦੋਂ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ, ਦਾਸ ਇੱਕ ਵਾਰੀ ਦਰਬਾਰ ਸਾਹਿਬ ਦਰਸ਼ਨ ਕਰਨ ਗਿਆ। ਉੱਥੇ ਮਹਾਂਪੁਰਖਾਂ ਦਾ ਗੁਰਦੁਆਰਾ ਮੰਜੀ ਸਾਹਿਬ ਦੇ ਸਾਹਮਣੇ ਕੁਦਰਤੀ ਮੇਲ ਹੋ ਗਿਆ। ਮੈਂ ਬੇਨਤੀ ਕੀਤੀ, ਮੈਂ ਕਿਹਾ ਮਹਾਂਪੁਰਖੋ, ਸਮਾਂ ਬੜਾ ਐਸਾ ਚੱਲ ਰਿਹਾ ਹੈ, ਤੁਹਾਡੇ ਬਹੁਤ ਸਾਰੇ ਵਿਰੋਧੀ ਵੀ ਬਹੁਤ ਕੁਛ ਅਖਬਾਰਾਂ ਵਿੱਚ ਮੀਡੀਏ ਵਿੱਚ ਬਿਆਨ ਦਿੰਦੇ ਨੇ, ਕੋਈ ਇਹਨਾਂ ਦਾ ਤੁਹਾਡੇ ਮਨ 'ਤੇ ਪ੍ਰਭਾਵ ਪੈਂਦਾ ਕਿ ਨਹੀਂ ਪੈਂਦਾ? ਮਹਾਂਪੁਰਖ ਹੱਸ ਪਏ, ਕਹਿਣ ਲੱਗੇ, ਬਾਈ ਜੀ ਕਹਿੰਦੇ ਵੀ ਸਾਡਾ ਇਹਨਾਂ ਚੀਜ਼ਾਂ ਦਾ, ਦੁਨੀਆ ਦੇ ਰਾਮ ਰੌਲੇ ਦਾ ਸਾਡੇ ਮਨ 'ਤੇ ਕੋਈ ਅਸਰ ਨਹੀਂ ਹੁੰਦਾ। ਜਦੋਂ ਅਸੀਂ ਅੰਮ੍ਰਿਤ ਵੇਲਾ ਹੁੰਦਾ ਹੈ, ਆਪਣਾ ਇਸ਼ਨਾਨ ਕਰਕੇ ਨਿਤਨੇਮ ਕਰਦੇ ਹਾਂ, ਨਿਤਨੇਮ ਕਰਕੇ ਸਿਮਰਨ ਕਰਦੇ ਹਾਂ, ਫਿਰ ਸਿੰਘਾਂ ਨੂੰ ਸੰਥਿਆ ਵੀ ਕਰਾਉਂਦੇ ਹਾਂ, ਕਥਾ ਪ੍ਰਚਾਰ ਵੀ ਕਰਦੇ ਹਾਂ, ਪਰ ਸਾਡੇ ਮਨ 'ਤੇ ਇਹਨਾਂ ਚੀਜ਼ਾਂ ਦਾ ਉਸ ਵੇਲੇ ਭੋਰਾ ਵੀ ਅਸਰ ਨਹੀਂ ਹੁੰਦਾ। ਇਹ ਉਹਨਾਂ ਮਹਾਂਪੁਰਖਾਂ ਦਾ ਜੀਵਨ ਸੀ। ਜੈਸੇ ਜਲਮੈ ਕਵਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਾਵ ਸਾਗਰ ਤਰੀਐ, ਨਾਨਕ ਨਾਮ ਵਿਖਾਣੇ। ਸੁਰਤ ਨੂੰ ਸ਼ਬਦ ਨਾਲ ਜੋੜ ਕੇ ਰੱਖਣਾ, ਬਸ ਆਹੀ ਗੁਰਮਤਿ ਦੀ ਸਭ ਤੋਂ ਵੱਡੀ ਯੁਕਤੀ ਹੈ। ਆਪਾਂ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਸੱਚੇ ਪਾਤਸ਼ਾਹ ਅਸੀਂ ਉਹਨਾਂ ਮਹਾਂਪੁਰਖਾਂ ਵਰਗੇ ਤਾਂ ਬਣ ਨਹੀਂ ਸਕਦੇ, ਵੱਡਿਆਂ ਸਿਉਂ ਕਿਆ ਰੀਸ। ਹਾਂ, ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦਾ ਯਤਨ ਜ਼ਰੂਰ ਕਰਨਾ ਚਾਹੀਦਾ। ਜਿਹੜੇ ਰਸਤੇ ਉਹ ਤੁਰੇ ਸਨ, ਜਿਵੇਂ ਉਹਨਾਂ ਨੇ ਗੁਰਮਤਿ ਦੀ ਰਹਿਣੀ ਬਹਿਣੀ ਕਹਿਣੀ ਨੂੰ ਧਾਰਨ ਕੀਤਾ, ਬਾਣੀ ਪੜ੍ਹੀ ਅਤੇ ਪੜ੍ਹਾਈ, ਅੰਮ੍ਰਿਤ ਛਕਿਆ ਅਤੇ ਛਕਾਇਆ, ਨਾਮ ਜਪਿਆ ਅਤੇ ਜਪਾਇਆ, ਆਪ ਜਪੈ ਅਵਰਹ ਨਾਮ ਜਪਾਵੈ। ਜੇ ਅਸੀਂ ਜਪਾ ਨਹੀਂ ਸਕਦੇ, ਆਪ ਹੀ ਜਪ ਲਈਏ, ਇੰਨਾ ਹੀ ਸਾਡੇ ਲਈ ਕਾਫੀ ਹੈ। ਅਸੀਂ ਆਪਣਾ ਹੀ ਭਲਾ ਕਰ ਲਈਏ, ਸਾਡੇ ਲਈ ਇੰਨਾ ਹੀ ਕਾਫੀ ਹੈ। ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਦਾਸ ਦਾ ਸੀਮਤ ਸਮਾਂ ਸੰਪੂਰਨ ਹੋਇਆ, ਇੱਥੇ ਦਾਸ ਆਪਣੇ ਵਿਚਾਰਾਂ ਨੂੰ ਸੀਮਤ ਕਰਦਾ। ਅੰਤ ਵਿੱਚ ਸਮੂਹ ਨਗਰ ਨਿਵਾਸੀ ਸੰਗਤਾਂ ਨੂੰ ਅਤੇ ਨਾਲ ਹੀ ਮਹਾਂਪੁਰਖਾਂ ਦਾ ਪਰਿਵਾਰ, ਸਿੰਘ ਸਾਹਿਬ ਜੀ ਬੈਠੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਦਾਸ ਨੂੰ ਸੰਗਤਾਂ ਦੇ ਦਰਸ਼ਨ ਕਰਵਾਏ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।